ਕਾਲੀ ਕੈਰਪ ਵਾਲਾ ਕਦੋਂ ਦੰਦੀਆਂ ਕਿਰਚੇਗਾ? ਜਦੋਂ ਉਹ ਗੁੱਸੇ 'ਚ ਆ ਜਾਂ ਇਰੀਟੇਟ ਹੋਇਆ ਹੈ। ਜਿੱਥੇ ਪੇਸ਼ੈਂਟ ਗੁੱਸੇ 'ਚ ਦੰਦੀਆਂ ਕਿਰਚਦਾ, ਇਰੀਟੇਟ ਹੋ ਜਾਂਦਾ, ਉਦੋਂ ਦੰਦੀਆਂ ਕਿਰਚਦਾ, ਦਿਨੇ ਵੀ ਚਾਹੇ ਰਾਤ ਨੂੰ ਵੀ, ਜਿੱਦਣ ਉਹਨੂੰ ਗੁੱਸਾ ਆਇਆ ਜਾਂ ਇਰੀਟੇਟ ਆ, ਅਦਰਵਾਈਜ਼ ਉਹ ਨਹੀਂ ਦੰਦੀਆਂ ਕਿਰਚਦਾ। ਹੋਰ ਕਾਲੀ ਕੈਰਪ ਵਾਲਾ ਪੇਸ਼ੈਂਟ ਕੀ ਹੁੰਦਾ? ਇਹਦੇ 'ਚ 3 ਚੀਜ਼ਾਂ ਜ਼ਰੂਰ ਹੁੰਦੀਆਂ ਨੇ, ਪਸੀਨਾ ਆਏਗਾ, ਬੈਕ ਦੁਖਣ ਲੱਗ ਜਾਏਗੀ ਤੇ ਥੱਕ ਜਾਏਗਾ। ਕਾਮਨ ਜਿਹੇ ਸਿੰਪਟਮ ਉਹਦੇ 'ਚ ਹੋਣਗੇ ਹੀ ਹੋਣਗੇ। ਉੱਥੇ ਆਪਾਂ ਦੇਣੇ ਆ ਕਾਲੀ ਕੈਰਪ 30 ਪੋਟੈਂਸੀ, ਸਵੇਰੇ, ਦੁਪਹਿਰੇ, ਸ਼ਾਮ ਨੂੰ 1-1 ਡ੍ਰੌਪ 3 ਟਾਈਮ ਥੋੜ੍ਹੇ ਜਿਹੇ ਪਾਣੀ 'ਚ